अज मैं इलेक्शन हार गया तो मैं नुक्स पार्टी ची कढ़ी जावां जां मैं कहां कि भी फलाने करके मैं इलेक्शन हार गया गल थोड़ा मैं इलेक्शन हारा तो मैं इलेक्शन हार मेरे च भी कमियां रही हो सो इस करके हरेक जिहड़ा वड्डा लीडर आ ये देखे कि उहदे च की कमियां रही दूजियां दे नुक्स कढ़न की बजाय जदों एडिया एडिया वड्डियां जिम्मेवारियां मिलियां सी कि उन्होंने आप दियां जिम्मेवारियां सही तरीके नाल निभाईयां कि नहीं निभाईयां सवाल यह है। फरीदकोट तो कांग्रेस पार्टी के सबका विधायक ते पंजाब प्रदेश कांग्रेस पार्टी के मीत प्रधान कुशलदीप सिंह कीकी ढिल्लों ने अज मीडिया नाल गलबात करदिआं दस्सिआ कि कांग्रेस पार्टी अपने वर्करां नूं जमीनी पद्धर ते एक्टिव रखण लई हर वक्त उन्हां दे नाल राबता रख रही है ते अज कुछ जथेबंदक ढांचे दे विस्थार लई मीटिंग कीती गई जिस विच उचेचे तौर ते हिमाचल तों इंचार्ज आए ने जाखड़ वल्लों पार्टी नूं अलविदा कहण दे जवाब ते उन्हां कहा कि उन्हां नूं पार्टी ने बहुत कुछ दित्ता सी जेकर जाखड़ नूं पार्टी ने प्रधान बनाया होर अहुदे दिते उस वक्त पार्टी चंगी सी जदों पार्टी ने किसी होर नूं अहुदा दिता तां पार्टी माड़ी हो गई इस करके अज उस नूं पार्टी छड़ के नहीं जाना चाहिदा सी माड़े समय सब छड़ के भजदे ने चंगे समय फिर तरले कढ़दे याद रखो 6 महीने बाद लोग कांग्रेस पार्टी नूं याद करनगे फिर तो कांग्रेस पार्टी सरकार आएगी ते उन्हां नाल सरकार वल्लों छुटाए जा रहे कब्जियां ते सहमति जताउंदे कहा कि असी भी नाल हाँ पर यह नहीं किसी नाल वितकरा करो कांग्रेस पार्टी के लोगों जां अकाली दल के वर्करां नूं निशाना बनाउण यह गल है उन्हें कहा कि सानूं लोगों ने ओपोजिशन च बिठाया असी लोगों की हर आवाज़ बेखूबी उठावांगे जो गरंटियां जो वादे करके आम आदमी पार्टी ने सरकार बनाई है तो वह वादे पूरे करवा के रहांगे भजन नहीं देंगे इन्हां लोगों नूं सोशल मीडिया से बेवकूफ बना के पहला सरकार बनाई तो हुण चला रहे ने पर लोग बहुत सियाने ने हुण नहीं बेवकूफ बनगे। फरीदकोट तो गगनदीप सिंह की रिपोर्ट अजीत वैब टीवी। कांग्रेस पार्टी दियां जिहड़ियां जथेबंदक ढांचे दियां चोणां जां जथेबंद नवा ढांचा बन रहा है उहदे वास्ते DRO साहब शर्मा जी जिहड़े APRO ने साढ़े इलाके दे फरीदकोट शहर च गुरदीप ढिल्लो जी मनजिंदर हैप्पी जी जिहड़े पेंडू इलाके दे ने रूलर दे साढ़े जिला प्रधान दर्शन सोता साहब साढ़े कोआर्डीनेटर छाबड़ा साहब ये अज सारे इत्थे मीटिंग लैण वास्ते आए ने तो पार्टी की सोच है कि ग्राउंड लैवल ते नवें नौजवानों नूं मौका दिता जाए ता कि वध तो वध हिम्मत कर सकन लोगों नाल तालमेल कर सकन पार्टी का जिहड़ा सुनेहा है वो लोगों तक पहुँचा सकन ते लोगों का सुनेहा पार्टी तक पहुँचा सकन सो सारा ढांचा नवा बन रहा ब्लॉक लैवल ते जिला लैवल ते सो बहुत जल्द एक नवा ढांचा बन के ते पार्टी जो पंजाब दे लोगों ने रोल दिता पार्टी नूं ओपोजिशन का इस वेले वो निभाने वास्ते पूरी तैयार है तो डट के निभाएगी तो लोगों दियां जिहड़ियां मंगां है उन्हां दी आवाज़ उठाएगी जो साडा ओपोजिशन का रोल है तो जो लोगों के मसले है उन्हां ते असीं तगड़े होकर पहरा देवांगे। सो मैं फरीदकोट आउण ते साडे जिहड़े दविंदर शर्मा जी हिमाचल तो साडे डिस्ट्रिक्ट रिटर्निंग अफसर लाए है मंडी तो इतने खास करके पहुंची है ये साडे DRO है फरीदकोट जिले के मैं इन्हों का भी धन्यवाद करना नाल साडे साथी कोआर्डीनेटर छाबड़ा साहब नाल ढिल्लो साहब फिरोजपुर तो आए हैं हैप्पी जी आए हैं इन्हों का धन्यवाद करना इन्होंने जो पार्टी का सुनेहा सी वो सारे वर्करां नूं दिता है तो असी सारे मिल बैठ के असी जल्दी सर्वसम्मति नाल इन्हां नूं जिहड़े नवें मेहनत करने वाले इंसान है वो चुन के देवांगे। सर ग्राउंड पद्धर से तुम मजबूती की गल की है पर जो आप हाई कमांड की गल करिए जिमें तो सीनियर लीडर है जिमें गुड बाई कह गया जाखड़ जी तो कितने ना कहीं तो लॉस हो रहा है पार्टी। देखो एक मैं तुम्हें गल कहना चाहना कि नफे नुकसान चलते रहने ठीक है जिंदगी विच कभी भी किसी इंसान की जेब विच लोक नहीं पाए गए ठीक है बिल्कुल ठीक है कि अल्टीमेटली जिहड़े लीडर पार्टी नूं छड्ड के जांदे उहदा नुकसान हुंदा है पर अजकल लोग बड़े समझदार है क्योंकि यह सिस्टम बन गया कि जदों जिहड़े लीडर नूं जिन्नी देर तक पार्टी सब कुछ दे ही जावे
ਵੱਡੇ ਤੋਂ ਵੱਡੇ ਅਹੁਦੇ ਦੇਈ ਜਾਵੇ ਉਨੀ ਦੇਰ ਤਾਂ ਅਸੀਂ ਠੀਕ ਹੈ, ਅਤੇ ਜਿੱਦਣ ਹੋਰ ਕਿਸੇ ਨੂੰ ਦੇ ਦਿਓ ਉਨੀ ਦੇਰ ਉਹ ਉਸ ਤੋਂ ਬਾਅਦ ਜੀ ਅਸੀਂ ਮਾੜਿਆਂ ਅਤੇ ਪਾਰਟੀ ਵੀ ਮਾੜੀ। ਸੋ ਇਸ ਕਰਕੇ ਮੈਂ ਸਮਝਦਾ ਕੋਈ ਵੀ ਜਿਹੜਾ ਬੋਲਦਾ, ਕੱਲ੍ਹ ਮੇਰਾ ਤੁਸੀਂ ਪੜ੍ਹਿਓ, ਮੈਂ ਆਪਦੀ ਫੇਸਬੁੱਕ 'ਤੇ ਪਾਇਆ। ਦੇਖੋ ਜੇ ਅੱਜ ਪਾਰਟੀ ਇੱਕ ਮੁਸ਼ਕਲ 'ਚ ਹੈ ਅਤੇ ਅੱਜ ਅਸੀਂ ਬਲੇਮ ਕਰੀਏ ਕਿ ਫਲਾਣਾ ਮਾੜਾ ਤਾਂ ਪਾਰਟੀ ਮੁਸ਼ਕਲ 'ਚ ਹੈ, ਫਲਾਣਾ ਮਾੜਾ ਤਾਂ ਪਾਰਟੀ ਮੁਸ਼ਕਲ 'ਚ ਹੈ, ਅਤੇ ਉਦੋਂ ਤਾਂ ਜ਼ਿੰਮੇਵਾਰੀ ਜਾਖੜ ਸਾਹਿਬ ਦੀ ਵੀ ਬਹੁਤ ਵੱਡੀ ਸੀ, ਪ੍ਰਧਾਨ ਰਹੇ ਜਾਖੜ ਸਾਹਿਬ ਪਾਰਟੀ ਦੇ ਸਰਕਾਰ 'ਚ, ਇਲੈਕਸ਼ਨ ਹਾਰ ਕੇ ਪਾਰਟੀ ਨੇ ਐੱਮ ਪੀ ਬਣਾ ਦਿੱਤਾ ਜਾਖੜ ਸਾਹਿਬ ਨੂੰ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਪਾਰਟੀ ਨੇ ਬਹੁਤ ਕੁਛ ਦਿੱਤਾ, ਸੀ ਐੱਲ ਪੀ ਲੀਡਰ ਬਣਾਇਆ। ਹੁਣ ਅੱਜ ਮੈਂ ਇਲੈਕਸ਼ਨ ਹਾਰ ਗਿਆ ਅਤੇ ਮੈਂ ਨੁਕਸ ਪਾਰਟੀ 'ਚ ਹੀ ਕੱਢੀ ਜਾਵਾਂ, ਜਾਂ ਮੈਂ ਕਹਾਂ ਕਿ ਵੀ ਫਲਾਣੇ ਕਰਕੇ ਮੈਂ ਇਲੈਕਸ਼ਨ ਹਾਰ ਗਿਆ, ਇਹ ਗੱਲ ਥੋੜ੍ਹਾ, ਮੈਂ ਇਲੈਕਸ਼ਨ ਹਾਰਾਂ ਤਾਂ ਮੈਂ ਇਲੈਕਸ਼ਨ ਹਾਂ, ਮੇਰੇ 'ਚ ਵੀ ਕਮੀਆਂ ਰਹੀਆਂ ਹੋਣਗੀਆਂ। ਸੋ ਇਸ ਕਰਕੇ ਹਰੇਕ ਜਿਹੜਾ ਵੱਡਾ ਲੀਡਰ ਆ ਉਹ ਇਹ ਦੇਖੇ ਕਿ ਉਹਦੇ 'ਚ ਕੀ ਕਮੀਆਂ ਰਹੀਆਂ, ਦੂਜਿਆਂ ਦੇ ਨੁਕਸ ਕੱਢਣ ਦੀ ਬਜਾਏ ਜਦੋਂ ਐਡੀਆਂ ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ ਸੀ ਕਿ ਉਹਨਾਂ ਨੇ ਆਪਦੀਆਂ ਜ਼ਿੰਮੇਵਾਰੀਆਂ ਸਹੀ ਤਰੀਕੇ ਨਾਲ ਨਿਭਾਈਆਂ ਕਿ ਨਹੀਂ ਨਿਭਾਈਆਂ। ਸਵਾਲ ਇਹ ਹੈ, ਉਂਗਲ ਚੱਕਣੀ ਬਹੁਤ ਔਖੀ ਹੈ, ਆਪਦੇ ਆਪ ਨੂੰ ਸਵਾਲ ਕਰਨਾ ਬਹੁਤ ਮੈਂ ਸਮਝਦਾ ਔਖਾ, ਉਂਗਲ ਕਿਸੇ 'ਤੇ ਚੱਕਣੀ ਬਹੁਤ ਸੌਖੀ ਹੈ। ਸੋ ਮੈਂ ਸਮਝਦਾ ਮੈਂ ਜਾਖੜ ਸਾਹਿਬ ਦਾ ਸਤਿਕਾਰ ਕਰਦਾ ਮੈਂ ਉਹਨਾਂ ਦਾ, ਪਰ ਕਿ ਜਾਖੜ ਸਾਹਿਬ ਨੂੰ ਪਾਰਟੀ ਨੇ ਬਹੁਤ ਕੁਛ ਦਿੱਤਾ, ਜੇ ਕੁਛ ਕਮੀਆਂ ਰਹੀਆਂ ਤਾਂ ਜਾਖੜ ਸਾਹਿਬ ਵੀ ਉਹਨਾਂ ਕਮੀਆਂ ਦਾ ਹਿੱਸਾ ਸੀਗੇ, ਪ੍ਰਧਾਨ ਸੀਗੇ ਪਾਰਟੀ ਦੇ, ਹੁਣ ਇਲੈਕਸ਼ਨਾਂ 'ਚ ਕੈਂਪੇਨ ਕਮੇਟੀ ਦੇ ਚੇਅਰਮੈਨ ਸੀਗੇ ਜਾਖੜ ਸਾਹਿਬ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਮਾੜਾ ਸਮਾਂ ਹੋਵੇ ਉਦੋਂ ਬੜੇ ਛਾਲਾਂ ਮਾਰਦੇ ਆ, ਜਦੋਂ ਚੰਗਾ ਸਮਾਂ ਹੋਵੇ ਉਦੋਂ ਭਾਵੇਂ ਅਖਿਆਈ ਹੋਵੇ ਫਿਰ ਵੀ ਅਗਲਾ ਛਾਲ ਮਾਰਦਾ ਲਮਕੇ ਹੀ ਰਹਿੰਦਾ। ਸੋ ਇਸ ਕਰਕੇ ਕੋਈ ਗੱਲ ਨਹੀਂ, ਇਹ ਕਾਫਲੇ ਤੁਰੇ ਜਾਂਦੇ ਆ, ਕਾਫਲੇ ਬਣਦੇ ਜਾਂਦੇ ਆ। ਸੋ ਮੈਂ ਸਮਝਦਾ ਕਿ ਜੋ ਕਾਂਗਰਸ ਪਾਰਟੀ ਨੇ ਪਿਛਲੇ 5 ਸਾਲਾਂ 'ਚ ਪੰਜਾਬ ਦੇ ਹਰੇਕ ਵਰਗ ਵਾਸਤੇ ਕੀਤਾ ਨਾ, ਬੜਾ ਟਾਈਮ ਨਹੀਂ ਲੱਗਣਾ, 6 ਮਹੀਨਿਆਂ 'ਚ ਹੀ ਲੋਕ ਕਾਂਗਰਸ ਪਾਰਟੀ ਨੂੰ ਯਾਦ ਕਰਨਗੇ। ਅਤੇ ਅੱਜ ਗੱਲ ਮੇਰੀ ਯਾਦ ਰੱਖਿਓ, ਦੁਬਾਰਾ ਤੋਂ ਕਾਂਗਰਸ ਪਾਰਟੀ ਨੂੰ ਲੈ ਕੇ ਆਉਣਗੇ, ਕਿਉਂਕਿ ਇਕੱਲੀ ਕਾਂਗਰਸ ਪਾਰਟੀ ਹੈ ਜਿਹੜੀ ਪੰਜਾਬੀਆਂ ਦਾ, ਪੰਜਾਬ ਦਾ ਹਰੇਕ ਵਰਗ ਦਾ ਧਿਆਨ ਰੱਖ ਸਕੇ। ਦੇਖੋ ਬੜੀ ਬਦਕਿਸਮਤੀ ਹੈ, ਜਿਹੜੀ ਪਾਰਟੀ ਦੀ ਬੁਨਿਆਦ ਝੂਠ 'ਤੇ ਅਤੇ ਬਲੱਫ 'ਤੇ ਹੋਵੇ ਉਹ ਬਾਹਲੀ ਲੰਬੀ ਨਹੀਂ ਚੱਲ ਸਕਦੀ। ਇੱਕ ਪੁਰਾਣੀ ਪੰਜਾਬੀ ਦੀ ਕਹਾਵਤ ਆ, ਕਹਿੰਦੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਠੱਗੀ ਮਾਰੀ, ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ, ਇਹਨਾਂ ਨੇ ਉਹ ਵਾਅਦੇ ਕੀਤੇ ਜਿਹੜੇ ਇਹਨਾਂ ਨੂੰ ਪਤਾ ਸੀ ਕਿ ਅਸੀਂ ਪੂਰੇ ਨਹੀਂ ਕਰ ਸਕਦੇ, ਪਰ ਸਿਰਫ ਸਰਕਾਰ ਬਣਾਉਣ ਵਾਸਤੇ ਇਹਨਾਂ ਨੇ ਸਾਰਾ ਕੁਛ ਕੀਤਾ। ਸੋ ਮੈਂ ਸਮਝਦਾ ਇਹਨਾਂ ਦੀ ਅਸਲੀਅਤ ਹੈ, ਮੈਂ ਬਾਹਲਾ ਇਹਨਾਂ ਬਾਰੇ ਕੁਛ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਲੋਕ ਦੇਖਣਗੇ, ਇਹਨਾਂ ਦੀ ਅਸਲੀਅਤ ਲੋਕਾਂ ਸਾਹਮਣੇ ਆ ਜਾਣੀ ਹੈ। ਇਹਨਾਂ ਦਾ ਜਿਹੜਾ ਚਿਹਰਾ ਹੈ ਬਹੁਤ ਜਲਦ ਬੇਨਕਾਬ ਹੋ ਰਿਹਾ, ਜਲਦੀ ਨਾ ਹੋ ਰਿਹਾ ਬੇਨਕਾਬ। ਦੂਜੀ ਗੱਲ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਨਸ਼ਿਆਂ ਦੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਸਭ ਤੋਂ ਵੱਧ ਇਹ ਰੌਲਾ ਪਾਉਂਦੇ ਸੀ, ਅੱਜ ਕੇਜਰੀਵਾਲ ਸਾਹਿਬ ਨੇ ਇੰਟਰਵਿਊਆਂ ਦਿੱਤੀਆਂ ਸੀ ਕਿ ਜੇ ਮੁੱਖ ਮੰਤਰੀ ਸਹੀ ਹੋਵੇ ਤਾਂ 10 ਦਿਨਾਂ 'ਚ ਨਸ਼ਾ ਖਤਮ ਹੋ ਜਾਵੇ। ਇਹਦਾ ਮਤਲਬ ਹੁਣ ਮੁੱਖ ਮੰਤਰੀ ਸਹੀ ਨਹੀਂ ਗਾ, ਤੁਸੀਂ ਦੇਖੋ ਕਿੰਨੀਆਂ ਮੌਤਾਂ ਨਸ਼ੇ ਨਾਲ ਹੋ ਰਹੀਆਂ। ਇਹਨਾਂ ਨੇ ਕਿਹਾ ਸੀ ਕਿ ਜੇ ਸਹੀ ਸਰਕਾਰ ਅਤੇ ਮੁੱਖ ਮੰਤਰੀ ਸਹੀ ਹੋਵੇ ਤਾਂ ਕਿਸੇ ਕਿਸਾਨ ਨੂੰ ਆਤਮ ਹੱਤਿਆ ਨਹੀਂ ਕਰਨੀ ਪਊਗੀ, ਅਤੇ ਅੱਜ ਖਬਰਾਂ ਦੇਖੋ ਕਿੰਨੀਆਂ ਆਤਮ ਹੱਤਿਆ ਹੋਈਆਂ ਪਿਛਲੇ 2 ਮਹੀਨਿਆਂ 'ਚ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਇਹ ਆਪਦੇ ਅੰਦਰ ਝਾਤੀ ਮਾਰਨ, ਇਹਨਾਂ ਨੇ ਲੋਕਾਂ ਨੂੰ ਬਹੁਤ ਵੱਡਾ ਲੋਕਾਂ ਨਾਲ ਧੋਖਾ ਕੀਤਾ। ਸੋ ਮੈਂ ਤਾਂ ਸਿਰਫ ਇਹੀ ਇਹਨਾਂ ਨੂੰ ਅਰਦਾਸ ਕਰਨਾ ਚਾਹੁੰਦਾ, ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ, ਕਿ ਮੈਨੂੰ ਪਤਾ ਹੈ ਕਰਨਾ ਇਹਨਾਂ ਨੇ ਕੁਛ ਨਹੀਂ, ਇਹ ਸਿਰਫ ਲੋਕਾਂ ਦਾ, ਇਹਨਾਂ ਨੂੰ ਇੱਕ ਆਦਤ ਬਣ ਗਈ ਲੋਕਾਂ ਦਾ ਧਿਆਨ ਇਸ ਗੱਲ ਤੋਂ ਹਟਾਉਣ ਵਾਸਤੇ ਦੂਜਾ ਨਵਾਂ ਕੰਮ ਸ਼ੁਰੂ ਕਰ ਦਿੰਦੇ, ਸੋਸ਼ਲ ਮੀਡੀਆ 'ਤੇ ਨਵੀਂ ਸ਼ੁਰੂ ਕਰ ਦਿੰਦੇ ਆ। ਮੇਰੀ ਇੱਕ ਬੇਨਤੀ ਹੈ ਕਿ ਹੁਣ ਇਹਨਾਂ ਨੇ ਸ਼ੁਰੂ ਕੀਤਾ, ਮੈਂ ਤੁਹਾਨੂੰ ਮੀਡੀਆ ਵਾਲੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਕਬਜ਼ੇ ਛਡਾਉਣੇ ਆ, ਅਸੀਂ ਵੀ ਹੱਕ 'ਚ ਛਡਾਉਣੇ ਚਾਹੀਦੇ। ਪਰ ਯਾਰ ਕਬਜ਼ੇ ਕਿਹਨਾਂ ਤੋਂ ਛਡਾਉਣੇ ਆ, ਜਾਂ ਤਾਂ ਇੱਕ ਪਾਸਿਓਂ ਸਾਰਿਆਂ ਤੋਂ ਛਡਾਉਣ, ਆਹ ਸੁੱਖਣ ਵਾਲਾ ਪਿੰਡ ਹੈ,
MLA साहब ने BDO नूं लिख के दिता सिर्फ एक बंदे दा नां के तो कब्जा छुड़ाया जाए क्योंकि वह कांग्रेस का वर्कर तो उत्थे 25 कब्जे होर है इन्हां दे वर्करां दे कब्जे है की गल उन्हां तों नहीं छुड़ाउणे ये कहिंदे आ कि असीं बदला लिआंदा है जे वाकई बदला लिआंदा तां फिर करके दिखाउण ये थोड़ा कि तुसीं हुण कल्ले कल्ले कांग्रेस के वर्कर नूं तंग करो या होर किसी वर्कर नूं तंग करो जे सही काम करना तो फिर सही तरीके ना करो। ਜੀ ਸਰ ਜਿਸ ਤਰੀਕੇ ਨਾਲ ਭਗਵੰਤ ਮਾਨ ਕਹਿ ਰਹੇ ਸੀਗੇ ਕਿ ਸਰਕਾਰ ਜਿਹੜੀ ਚੰਡੀਗੜ੍ਹ ਤੋਂ ਨਹੀਂ ਤੁਹਾਡੇ ਇਲਾਕੇ ਤੋਂ ਚੱਲੂਗੀ, ਅੱਜ ਉਹੀ ਮੁੱਖ ਮੰਤਰੀ ਸਾਹਿਬ ਜੋ ਨੇ ਚੰਡੀਗੜ੍ਹ ਪ੍ਰੋਗਰਾਮ ਕਰ ਰਹੇ ਨੇ, ਲੋਕ ਮਿਲ ਨਹੀਂ ਕਰ ਰਹੇ ਨੇ, ਲੋਕ ਸਮੱਸਿਆ ਸੁਣ ਰਹੇ ਨੇ। ਭਾਈ ਸਾਹਿਬ ਬਹੁਤ ਜਲਦ ਉਹ ਕਹਿੰਦੇ ਆ ਨਾ ਕਿ ਕਿਸੇ ਦਾ ਝੂਠ ਫੜਿਆ ਜਾਂਦਾ ਸਾਲ 'ਚ, ਕਿਸੇ ਦਾ 2 ਸਾਲ 'ਚ, ਇਹ ਤਾਂ ਇੰਨੀ ਜਲਦੀ ਬੇਨਕਾਬ ਹੋਣਗੇ ਕਿ ਦੁਨੀਆ ਦੇਖੂਗੀ ਅਤੇ ਪਛਤਾਵਾ ਹੀ ਰਹੂਗਾ ਪੰਜਾਬੀਆਂ ਨੂੰ। ਮੈਂ ਅੱਜ ਕਹਿਣਾ ਚਾਹੁੰਦਾ, ਮੈਂ ਫਿਰ ਤੋਂ ਕਹਿ ਰਿਹਾ ਕਿ ਪੰਜਾਬੀਆਂ ਨੂੰ ਪਛਤਾਵਾ ਰਹੂਗਾ। ਮੈਂ ਲੋਕਾਂ ਨੂੰ ਬਲੇਮ ਨਹੀਂ ਕਰਨਾ ਚਾਹੁੰਦਾ, ਜੋ ਲੋਕਾਂ ਨੇ ਫੈਸਲਾ ਕੀਤਾ ਸਾਡੇ ਸਿਰ ਮੱਥੇ, ਅਸੀਂ ਖੁਸ਼ ਹੋਈ ਐਡੀ ਗੱਲ। ਚਲੋ ਸਾਹਿਬ, ਪਰ ਬਦਕਿਸਮਤੀ ਇਸ ਗੱਲ ਦੀ ਹੈ ਕਿ ਲੋਕ ਇਹਨਾਂ ਦੇ ਝੂਠੇ ਵਾਅਦਿਆਂ 'ਚ ਆ ਗਏ ਅਤੇ ਲੋਕਾਂ ਨੂੰ ਪਛਤਾਵਾ ਰਹੂਗਾ। ਅੱਜ ਮੈਂ ਇਹ ਗੱਲ ਕਹਿਣਾ ਚਾਹੁੰਦਾ। ਸਰ ਦੋ ਸਵਾਲ ਹੈ ਜੀ, ਇੱਕ ਤਾਂ ਸਰਾਵਾਂ ਪਿੰਡ 'ਚ ਆਮ ਆਦਮੀ ਪਾਰਟੀ ਨੇ ਆਪਦਾ ਪਹਿਲਾ ਸਰਪੰਚ ਬਣਾ ਲਿਆ ਜੀ, ਔਰ ਦੂਸਰਾ ਸਪੀਕਰ ਸਾਹਿਬ ਨੇ ਕਿਹਾ ਵੀ ਸਰਕਾਰਾਂ ਪਿਛਲੀ ਸਰਕਾਰ ਖਜ਼ਾਨਾ ਜਮ੍ਹਾਂ ਖਾਲੀ ਕਰ ਗਈ, ਜਿਹਦੇ ਕਰਕੇ ਜਿਹੜਾ ਲੇਡੀਜ਼ ਨਾਲ ਅਸੀਂ ਵਾਅਦਾ ਕੀਤਾ ਸੀ ਉਹ ਪੂਰਾ ਨਹੀਂ ਕਰ ਸਕਦੇ। ਮੇਰੀ ਇੱਕ ਬੇਨਤੀ ਹੈ ਇਹ ਸਾਰਿਆਂ ਦਾ ਕਰਨਗੇ। ਤੁਸੀਂ ਦੇਖੋ ਬਿਜਲੀ ਦੀ ਅਨਾਊਂਸਮੈਂਟ ਕੀਤੀ, ਕੀ ਨਿਕਲਿਆ ਉਹਦੇ ਵਿੱਚੋਂ ਮੈਨੂੰ ਸਮਝਾਓ। ਇਹਨਾਂ ਨੇ ਚਾਰਾਂ ਦਿਨਾਂ 'ਚ ਚਾਰ ਕਿਸਮ ਦੀਆਂ ਅਨਾਊਂਸਮੈਂਟਾਂ ਬਦਲੀਆਂ ਅਤੇ ਅਜੇ ਕੀਤਾ ਕੁਛ ਵੀ ਨਹੀਂ। ਸੋ ਮੇਰੀ ਬੇਨਤੀ ਹੈ ਕਿ ਭਾਈ ਗੱਲਾਂ ਇਹਨਾਂ ਤੋਂ ਜਿੰਨੀਆਂ ਮਰਜ਼ੀ ਕਰਾ ਲਓ, ਚੁਟਕਲੇ ਜਿੰਨੇ ਮਰਜ਼ੀ ਸੁਣ ਲਓ, ਸੋਸ਼ਲ ਮੀਡੀਆ 'ਤੇ ਵੀਡੀਓ ਜਿੰਨੀਆਂ ਮਰਜ਼ੀ ਇਹਨਾਂ ਤੋਂ ਪਵਾ ਲਓ, ਠੀਕ ਹੈ, ਐਲਾਨ ਜਿੰਨੇ ਮਰਜ਼ੀ ਕਰਾ ਲਓ, ਸਿਰਫ ਇਹਨਾਂ ਕੋਲ ਹਰੇਕ ਗੱਲ ਦਾ ਜਵਾਬ ਇਹ ਰਹੂਗਾ ਕਿ ਜੀ ਪਿਛਲੀਆਂ ਸਰਕਾਰਾਂ ਐਂ ਕਰ ਗਈਆਂ, ਅਸੀਂ ਐਂ ਨਹੀਂ ਕਰ ਸਕਦੇ। ਅਤੇ ਜੇ ਕਰ ਹੀ ਨਹੀਂ ਸਕਦੇ ਸੀ ਫਿਰ ਲੋਕਾਂ ਨਾਲ ਵਾਅਦੇ ਕਿਉਂ ਕੀਤੇ, ਫਿਰ ਸਰਕਾਰ ਕੀ ਲੋੜ ਸੀ ਬਣਾਉਣ ਦੀ। ਸੋ ਮੇਰਾ ਬੇਨਤੀ ਹੈ ਪਹਿਲਾਂ ਦੱਸ ਦੇ ਲੋਕਾਂ ਨੂੰ ਕਿ ਭਾਈ ਬਿਲਕੁਲ ਅਸੀਂ ਕੁਛ ਨਹੀਂ ਕਰ ਸਕਦੇ, ਸਾਨੂੰ ਵੋਟਾਂ ਪਾਓ। ਐਡੇ ਐਡੇ ਝੂਠੇ ਵਾਅਦੇ ਕਰਕੇ ਤਾਂ ਹੁਣੇ ਗੱਲ ਕਹਿਣੀ ਹੈ, ਗੱਲ ਕਿੱਧਰੋਂ ਜਾਂਦੀ ਹੈ। ਸੋ ਇਸ ਕਰਕੇ ਮੈਂ ਫਿਰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਪਛਤਾਉਣਗੇ। ਸੋ ਇਹਨਾਂ ਨੇ ਇੱਕ ਜ਼ਹਿਰ ਫੈਲਾ ਦਿੱਤਾ ਸੀ ਪੋਲੀਟੀਸ਼ਨਾਂ ਦੇ ਉਲਟ, ਹਰੇਕ ਪਾਰਟੀ ਦੇ ਪੋਲੀਟੀਸ਼ਨਾਂ ਦੇ ਉਲਟ। ਮੈਂ ਅੱਜ ਵੀ ਕਹਿਣਾ ਚਾਹੁੰਦਾ ਕਿ ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਸਾਰੇ ਚੰਗੇ ਹੋਣਗੇ, ਪਰ ਬਹੁਤ ਬੰਦੇ ਨੇ ਪੰਜਾਬ ਵਿੱਚ ਸਾਰੀਆਂ ਪਾਰਟੀਆਂ 'ਚ, ਮੈਂ ਇਹ ਨਹੀਂ ਕਹਿੰਦਾ, ਜਿਹੜੇ ਲੋਕਾਂ ਦੇ ਤਗੜੇ ਹੋ ਕੇ ਦਿਲੋਂ ਕੰਮ ਕਰਦੇ ਆ ਅਤੇ ਜਿਹੜੇ ਹੋਣ ਵਾਲੇ ਕੰਮ ਆ ਤਗੜੇ ਹੋ ਕੇ ਕਰਦੇ ਆ, ਇਲਾਕੇ ਦੀ ਆਪਦੀ ਡਿਵੈਲਪਮੈਂਟ ਕਰਦੇ, ਲੋਕਾਂ ਨੂੰ ਫਾਇਦਾ ਪਹੁੰਚਾਉਂਦੇ। ਸੋ ਇਹਨਾਂ ਦੀ ਇਸ ਸ਼ਰਾਰਤ ਨਾਲ, ਇਸ ਧੋਖੇਧਾਰੀ ਨਾਲ ਜਿਹੜੀ ਇਹਨਾਂ ਕੀਤੀ ਹੈ, ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰ ਦਿੱਤਾ। ਸੋ ਇਸ ਕਰਕੇ ਮੈਂ ਤਾਂ ਸੰਗਤ ਨੂੰ ਇੱਕ ਗੱਲ ਹੀ ਕਹਾਂਗਾ ਕਿ ਤੁਸੀਂ ਇਹਨਾਂ ਦੇ ਕੰਮ ਦੇਖ ਲਓ ਅਤੇ ਜਿਹੜੇ ਪਹਿਲਾਂ ਕੰਮ ਹੋਇਆ ਉਹ ਦੇਖ ਲਓ, ਤੁਹਾਨੂੰ ਆਪ ਪਤਾ ਲੱਗ ਜੂ। ਚਲੋ ਸਰ, ਨੈਸ਼ਨਲ ਪੱਧਰ ਦੀ ਪਾਰਟੀ ਹੈ ਤੁਹਾਡੀ, ਤੁਸੀਂ ਪੰਜਾਬ ਦੀ ਪਾਰਟੀ ਦੇ ਮੀਤ ਪ੍ਰਧਾਨ ਹੋ, ਅਤੇ ਕੇਂਦਰ ਸਰਕਾਰ ਦਾ ਇੱਕ ਫੈਸਲਾ ਆਇਆ, ਉਹਨਾਂ ਨੇ ਕਿਹਾ ਕਿ ਜਿਹੜੀ ਕਣਕ ਦੀ ਬਰਾਮਦ ਨੇ ਉਹ ਰੋਕ ਲਾ ਦਈ ਹੈ, ਅਤੇ ਕਣਕ ਹਜੇ ਕਿਸਾਨਾਂ ਵੱਲੋਂ ਸਟੋਰ ਵੀ ਕੀਤੀ ਗਈ ਹੈ, ਅਤੇ ਤੁਸੀਂ ਆਵਾਜ਼ ਉਠਾਓਗੇ? ਬਿਲਕੁਲ ਜੀ, ਬਿਲਕੁਲ ਉਠਾਵਾਂਗੇ, ਤਕੜੇ ਹੋ ਕੇ ਉਠਾਵਾਂਗੇ ਕਿ ਕੇਂਦਰ ਸਰਕਾਰ ਨੇ ਜਿਹੜੀ ਰੋਕ ਲਾਈ ਹੈ ਉਸ 'ਤੇ ਤਕੜੇ ਹੋ ਕੇ ਉਠਾਵਾਂਗੇ। ਇੱਕ ਤਾਂ ਬਹੁਤ ਵੱਡਾ ਅੱਗੇ ਨੁਕਸਾਨ ਹੋਇਆ ਕਿਸਾਨਾਂ ਦਾ, ਐਤਕੀ ਝਾੜ ਬਹੁਤ ਘੱਟ ਗਿਆ ਅੱਗੇ ਨਾਲੋਂ, ਇਹ ਬਹੁਤ ਵੱਡਾ ਨੁਕਸਾਨ ਹੋਇਆ, ਪੰਜਾਬ ਦਾ ਨੁਕਸਾਨ ਹੋਇਆ, ਸਾਡਾ RDF ਘੱਟ ਗਿਆ ਜਿਹੜਾ ਪੰਜਾਬ ਨੂੰ ਆਉਣਾ ਸੀਗਾ। ਸੋ ਉਲਟਾ ਕੇਂਦਰ ਸਰਕਾਰ ਨੂੰ ਸਾਨੂੰ ਕੰਪਨਸੇਟ ਕਰਨਾ ਚਾਹੀਦਾ, BJP ਨੂੰ, ਪੰਜਾਬ ਨੂੰ, ਜਿਹੜਾ ਸਾਡਾ ਇਹ ਨੈਚੁਰਲ ਡਿਜ਼ਾਸਟਰ ਅਸੀਂ ਕਹਿ ਸਕਦੇ ਹਾਂ, ਇੱਕ ਕਿਸਮ ਦਾ ਇਹ ਕੁਦਰਤੀ ਆਫਤ ਸੀਗੀ ਜਿਹੜਾ ਕਣਕ ਦਾ ਇੰਨਾ ਨੁਕਸਾਨ ਹੋਇਆ, ਅਤੇ ਉਲਟਾ ਇਹਨਾਂ ਨੇ ਸਗੋਂ ਰੋਕ ਲਾ ਕੇ ਕਣਕ ਦਾ ਭਾਅ ਸਿੱਟਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਬਹੁਤ ਵੱਡਾ ਕਿਸਾਨਾਂ ਨਾਲ ਧੱਕਾ ਹੈ ਅਤੇ ਤਕੜੇ ਹੋ ਕੇ ਆਵਾਜ਼ ਉਠਾਵਾਂਗੇ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਅਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਅਤੇ ਹਾਂ,
नाल ही दोस्तों नू पेज लाइक करने दे ली इनवाइट करना ना भुलना। इन्ना ही नहीं हिंदी दे विच खबरां वास्ते लाइक ते फॉलो करो साडा फेसबुक पेज अजीत समाचार हिंदी। यूट्यूब दे उत्ते वीडियो खबरां देखण दे ली हुणे सबसक्राइब करो अजीत दा ऑफिशियल यूट्यूब चैनल अजीत वैब टीवी। तुहाडा अपना अजीत हुण ट्विटर ते इंस्टाग्राम दे उत्ते भी उपलब्ध है। ट्विटर दे उत्ते खबरां दे लई फॉलो करो डेली अजीत ते इंस्टाग्राम दे उत्ते खबरां दे नाल नाल वीडियो देखण दे लई फॉलो करो ब्लू टिक वाला साडा ऑफिशियल चैनल डेली अजीत। इना ही नहीं अजीत दे वीडियो हुण तुसीं एप्पल टीवी दे उत्ते भी वेख सकदे हो ते नाल ही अजीत अखबार दा डिजिटल एडिशन पढ़न दे लई डाउनलोड करो अजीत ई पेपर ऐप। तुहाडा अपना भरोसेयोग चैनल तुहाडी अपनी आवाज़ पंजाब दी आवाज़ अजीत।